यार वो बेचारी कितनी पढ़ी लिखी लग रही है ना, दिमाग ही घूम गया दी गल्ला सुन सुन के। और रात का 1:30 बजे होया मतलब बड़ा मेरे लिए औखा है सिचुएशन संभालना। मैं दस दवा पहला कि ना मैं समराला चौंक लुधियाने के कोल हाँ, तो चंडीगढ़ में जाता इस रोड से राह, मैं उस रोड से हाँ, मैं तुम्हें दिखा भी दिना। आ देखो चंडीगढ़ रोड ये जा रही है, मैं समराला चौंक से हाँ। मैनू मेरे साढ़े टीम मैंबर ने पप्पू भाजी एंबूलेंस चलाते हैं, उन्होंने कॉल आया तकरीबन 1:30 बजे कि पप्पू अनमोल भाजी रोड से ना एक भैन बेचारी नशे की हालत इतने घूम रही है, तो कहती मेरी हैल्प करो। सचिन भाजी इतने नेड़े ही रहिंदे ने, मैं उन्होंने कॉल की कि भाजी जाओ माड़ा जाके उत्थे देखो। तो तुसी यकीन मन्नो पंजाब दे ए हालात देख के इन्ना क दिल रो रहा है, इन्ना क दिल रो रहा है कि इस सिचुएशन च मैं कुछ कर भी नहीं सकता, पर फिर भी इस सिचुएशन नूं छड्ड के जाण दा मेरा हौसला नहीं पै रहा। पिछले एक घंटे तो मैं इत्थे घूम रहा समराला चौंक दे आले दुआले चक्कर कट रहा। मैं तुहानू सारी सिचुएशन दिखाना कि 26 साल की जवान कुड़ी वह भैन जिहड़ी मैनू भी जानती है चंगी तरह, मैनू कहिंदी वीरे मैं तुहाडी वीडियोज़ देखी है, मैं तुहानू मलवाना सारे सारी स्टोरी दसदा, मतलब किवें चिट्टे दी इक चिट्टे दी दुनिया ने किवें इस भैन की जिंदगी खत्म करती, घर दे उहनू घर वाड़न लई तैयार नहीं, घर वाला छड्ड के चला गया, हैल्प मंग रही है। हालात बहुत ज्यादा माड़े ने, मैं तुहानू लैके चलदा उहदे कोल ही, ज्यादा गलबात ना करा। आ पार्क है जी, इत्थे असीं सारे इकट्ठे होए हुए हां। पहले बुलाया सी मुलाजम नूं, कोशिश करदे हां तेरे घर जाके एक बारी उन्हां नूं मनाईए। ते मैं तुहाडे फादर होणगे घर इस टाइम? तुसीं तीन भैणां हो? ते एक ब्रदर? ब्रदर दा पता नहीं, छोटियां दो भैणां ते बाकी दो भैणां, बाकी दो भैणां पापा दादी के पास ही हैं दोनों। पापा क्या करते हैं आपके? पापा की अपनी दुकान है ताजपुर रोड पे, डेंटिंग पेंटिंग की। डेंटिंग पेंटिंग? अच्छा, दिखाना आधार कार्ड दिखाना अपना। तो आपने बेटा पढ़ाई लिखाई क्या की है? पढ़ाई लिखाई क्या की है? प्लस टू तक की है। उसके आगे आगे भी पढ़े हो? उसके आगे नहीं पढ़ पाई, तीन दिन मम्मा की डेथ हो गई थी। तो मम्मा की कैसे डेथ हो गई? मेरी मम्मा को हार्ट की प्रॉब्लम थी और अस्थमा। हार्ट की प्रॉब्लम? तो ये जो आप ये ड्रग्स ले रहे हो ये कब से ले रहे हो? छोड़े को 1.5 महीना हुआ। ले कब से रहे हो? 8 महीने ही हुए। 8 महीने से? क्यों लेना शुरू किया था बेटा? मम्मा की याद में और हस्बैंड दादी ऐसे बिहेव करते, मेरे साथ ऐसे वो लोग करते, दुआएं मांगते, मैं कल की मरती आज मर दूं, बिल्कुल भी दर्द। तो आपने मेरी वीडियोस कौन कौन सी दिखी हुई है? कब देखी थी? काफी टाइम हो गया, एक साल हो गया अब तो ना, फोन फोन चलाती। 1.5 साल पहले देखी थी? कोई वीडियो याद है जो देखी हो एक आधी? कौन हूँ कौन मैं? अनमोल आप लास्ट टाइम मैंने जो वीडियो देखी थी एक बुजुर्ग के नानी की हेल्प करी थी। अनमोल को बात रहा हूँ। अब आप चाहते हो हम आपकी भी हेल्प करें? मुझे भाई मानती हो? तो अब ये जो ये दुनिया है अब इसको छोड़ना चाहोगी? पक्का? मैं समराला चौंक दे कोल खड़ा, ते मेरे पैरां थलों जमीन निकली भी, तो यकीन मन्नो मतलब मेरे को कुछ सोचण नूं बोलण नूं कुछ नहीं हैगा। मैं पूरा म्यूट होया पिया क्योंकि मेरे सामने एक 26 साल की भैन बैठी है, मेरे नाल मेरी टीम मैंबर ने, तो मैनूं कुछ नहीं समझ आ रही कि मैं की करना है इत्थे इस सिचुएशन ते किवें रिएक्ट करना है, कुछ कुछ नहीं समझ आ रही। बस इन्ना पता है सचिन भाजी ने, अपार भाजी ने मेरे नाल, साढ़े दोनों तिना के दिमाग च बस एको गल चल रही है कि यदि हैल्प किवें करिए। हालांकि पिछले एक घंटे तो मैं इतें ही घूम रहा, समझ नहीं आ रही कुछ, पूरा ब्लैंक है, दिमाग ब्लैंक है। पर जो ये भैन दस रही है मैं हूँ कोशिश करूँगा ये घर जावा, क्योंकि मेरे घर भी मेरी एक भैन है, तुहाडे घर भी होएगी। ये हालात के जड़े पहुँची हुई है, कोई भी पहुँच सकता। वह दस रही है कि मेरी मदर की डैथ हुई, मैं करके दुनिया नशिया की दुनिया चलेगी, और जी सिचुएशन चो बैठी है ना, मैं तुम्हें वो भी रूबरू करा दिना। इतने पार्क है, इतने होर भी लोग बहुत सो रहे ने, अलग अलग तरह की दुनिया। ये भरा होनी इतने से भी इतें ही ने, यह नहीं जान इन्हों जान देता नहीं तुम्हें भैन? एक कि कदों तो आ रही है भैन? इतने एक महीने हो गया। एक महीने तो रोज़ देखते दे हो इतने? हाँ जी।
ਕਦੀ ਤੁਸੀਂ ਇਹਨੂੰ ਪੁੱਛਿਆ ਨਹੀਂ ਕੀ ਹੋਇਆ ਤੈਨੂੰ ਤੇਰੀ ਹੈਲਪ ਦੀ ਤੁਸੀਂ ਕਿੱਥੇ ਰਹਿੰਦੇ ਬਾਈ ਭਾਜੀ ਅਸੀਂ ਇੱਥੇ ਆ ਲੇਬਰ ਮੰਡੀ ਕੰਮ ਕਰਦੇ ਆ ਤੁਹਾਡਾ ਕੀ ਨਾਮ ਹੈ ਮੇਰਾ ਰਾਜਵੀਰ ਸਿੰਘ ਰਾਜਮਿਸਤਰੀ ਰਾਜਵੀਰ ਰਾਜਵੀਰਕ ਤੇ ਤੁਹਾਡਾ ਪਰਿਵਾਰ ਪਰਿਵਾਰ ਆਪਣਾ ਛੱਡਿਆ ਹੈ ਜੀ ਛੱਡਿਆ ਹੋਇਆ ਮੈਂ ਮੈਨੂੰ ਸੁਣਨ ਚਾਹੇ ਕਿ ਇਸ ਭੈਣ ਨਾਲ ਕੁਝ ਮੁੰਡਿਆਂ ਨੇ ਗਲਤ ਵੀ ਕੀਤਾ ਇੱਥੇ ਕੱਲ ਦੀ ਗੱਲ ਹੈ ਕੁਛ ਭੈਣ ਕੁਛ ਲੋਕ ਇਹਦੇ ਨਾਲ ਜ਼ਬਰਦਸਤੀ ਵੀ ਕਰਕੇ ਗਏ ਨੇ ਮੁੰਡੇ ਕੁਛ ਕਿਤੇ ਨਹੀਂ ਮਤਲਬ ਕੋਸ਼ਿਸ਼ ਕਰ ਰਹੇ ਸੀਗੇ ਕੋਸ਼ਿਸ਼ ਕਰ ਰਹੇ ਸੀ ਹਾਂਜੀ ਮੈਂ ਮੌਕੇ ਤੇ ਪਹੁੰਚ ਗਿਆ ਤੇ ਅੱਛਾ ਤੁਸੀਂ ਬਚਾਇਆ ਫਿਰ ਹਾਂਜੀ ਭੈਣੇ ਤੇਰੇ ਨਾਲ ਕੁਛ ਮੁੰਡੇ ਜ਼ਬਰਦਸਤੀ ਵੀ ਕਰ ਰਹੇ ਸੀਗੇ ਅੱਜ ਕੱਲ ਚ ਕੱਲ ਰਾਤ ਕੋਈ ਮੈਂ ਉਧਰ ਵਾਲੇ ਬੈਂਚ ਤੇ ਸੋਈ ਵੀ ਸੀ ਅੱਛਾ ਤੋਂ ਚਾਰ ਲੜਕੋਂ ਨੇ ਘੇਰ ਲਿਆ ਚਾਰ ਲੜਕੋਂ ਨੇ ਤੇਰੇ ਕੋ ਯਹਾਂ ਸੇ ਘੇਰ ਲਿਆ ਇੱਕ ਨੇ ਇਧਰ ਹੀ ਸਾਈਡ ਦੋ ਲੜਕੇ ਖੜੇ ਤੇ ਉਹਨਾਂ ਨੇ ਤੋ ਤੂੰ ਹੈਲਪ ਨਹੀਂ ਮੰਗੀ ਕਿਸੇ ਸੇ ਮੇਰੇ ਮੂੰਹ ਹੀ ਉਹਨਾਂ ਸ਼ੁਰੂ ਤੋਂ ਬੰਦ ਕਰਾ ਹੁਆ ਤਾਂ ਜੈਸੇ ਹੀ ਹੱਥ ਹਟਾਇਆ ਮੈਨੇ ਕਿਸੇ ਤਬ ਮੈਨੇ ਜ਼ੋਰ ਸੇ ਚੀਕ ਮਾਰੀ ਤੋ ਇਹਨਾਂ ਨੇ ਆ ਕੇ ਅੱਛਾ ਫਿਰ ਤੇਰੀ ਹੈਲਪ ਕੀ ਸਭੀ ਨੇ ਹਾਂਜੀ ਤੁਸੀਂ ਦੇਖੋ ਵਿਚਾਰੀ ਭੈਣ ਨਾਲ ਕਿੰਨਾ ਕਹਣਾ ਮਤਲਬ ਕਿੰਨੀ ਕੋ ਮਤਲਬ ਮੈਂ ਫੀਲ ਨਹੀਂ ਕਰ ਸਕਦਾ ਜਿੱਦਾਂ ਮਤਲਬ ਮੈਂ ਸਿਚੁਏਸ਼ਨ ਤੇ ਖੜਾ ਔਰ ਮੇਰੇ ਆਲੇ ਦੁਆਲੇ ਇੱਕ ਅਜੀਬ ਤਰ੍ਹਾਂ ਦੀ ਦੁਨੀਆ ਸ਼ਾਇਦ ਜਿਹੜੀ ਲੋਕਾਂ ਨੂੰ ਪਤਾ ਵੀ ਨਹੀਂ ਹੈਗੀ ਕਿ ਇਹ ਦੁਨੀਆ ਵਸਦੀ ਹੈ ਤੇ ਬਸ ਇਹੀ ਕਹਿ ਸਕਦਾ ਕਿ ਗੁਰੂ ਸਾਹਿਬ ਮਿਹਰ ਕਰਨ ਪਰਮਾਤਮਾ ਮਿਹਰ ਕਰੇ ਇੱਦਾਂ ਦੀਆਂ ਭੈਣਾਂ ਤੇ ਭਰਾਵਾਂ ਤੇ ਵੀ ਕਰੇ ਜਿਹੜੇ ਆਪਣੇ ਘਰ ਬਾਰ ਛੱਡ ਕੇ ਨਸ਼ਿਆਂ ਦੀ ਜ਼ਿੰਦਗੀ 'ਚ ਆਪਣੀ ਜ਼ਿੰਦਗੀ ਬਰਬਾਦ ਕਰ ਰਹੇ ਨੇ ਇਹ ਭਗਵੰਤ ਮਾਨ ਸਾਹਿਬ ਤੱਕ ਵੀਡੀਓ ਪਹੁੰਚਾਓ ਔਰ ਹੋਰ ਪੰਜਾਬ ਦੇ ਉਹਨਾਂ ਲੋਕਾਂ ਤੱਕ ਜਿਹੜੇ ਕਹਿੰਦੇ ਨੇ ਚਿੱਟਾ ਖਤਮ ਕਰਤਾ ਜੇ ਚਿੱਟਾ ਖਤਮ ਕਰ ਦਿੱਤਾ ਹੁੰਦਾ ਤਾਂ ਇਸ ਭੈਣ ਦਾ ਰੋਡ 'ਤੇ ਇਹ ਆਉਣ ਲਾਉਂਦਾ ਮੈਂ ਬੜੀ ਵਾਰੀ ਸਰਕਾਰ ਨੂੰ ਇੱਕ ਵੀਡੀਓ 'ਚ ਬੇਨਤੀ ਵੀ ਲਾਈ ਸੀਗੀ ਕਿ ਪਤਾ ਨਹੀਂ ਚਲੋ ਮੈਂ ਛੋਟਾ ਬੰਦਾ ਸ਼ਾਇਦ ਮੇਰੀ ਗੱਲ ਨੂੰ ਗੌਰ ਨਹੀਂ ਕੀਤਾ ਜਾਂਦਾ ਕਿ ਇੱਕ ਵੂਮੈਨ ਸੈਂਟਰ ਜਿਹੜੇ ਨੇ ਆਸ਼ਰਮ ਨੇ ਜਿਹੜੇ ਸ਼ਹਿਰ 'ਚ ਖੁੱਲ੍ਹਣੇ ਚਾਹੀਦੇ ਜੇ ਕੋਈ ਭੈਣ ਲੜ ਕੇ ਘਰੋਂ ਗੁੱਸੇ ਨਾਲ ਚੱਲ ਜਾਂਦੀ ਹੈ ਜਾਂ ਉਹਨੂੰ ਕੋਈ ਸਹੁਰਾ ਪਰਿਵਾਰ ਕੱਢ ਦਿੰਦਾ ਤਾਂ ਉਹ ਕਿੱਥੇ ਜਾਵੇ ਆਪਣਾ ਦੁੱਖ ਲੈ ਕੇ ਅੱਧੀ ਰਾਤ ਨੂੰ ਮੁੰਡਿਆਂ ਨੂੰ ਤਾਂ ਘਰੋਂ ਮੁੰਡੇ ਘਰੋਂ ਲੜ ਕੇ ਘਰੋਂ ਚੱਲ ਜਾਂਦੇ ਨੇ ਉਹ ਕੱਟ ਲੈਂਦੇ ਨੇ ਰਾਤ ਰੋਡ 'ਤੇ ਕੁੜੀਆਂ ਨਹੀਂ ਕੱਟ ਸਕਦੀਆਂ ਕੋਈ ਓਲਡ ਏਜ ਸੈਂਟਰ ਖੁੱਲ੍ਹਣੇ ਚਾਹੀਦੇ ਨੇ ਜਿੱਥੇ ਕੋਈ ਵਿਚਾਰੀ ਭੈਣਾਂ ਵਾਸਤੇ ਕੋਈ ਸੈਂਟਰ ਖੁੱਲ੍ਹਣਾ ਚਾਹੀਦਾ ਕਿ ਹਾਂ ਭਾਈ ਕਿਸੇ ਪੰਜਾਬ 'ਚ ਜੇ ਕੋਈ ਭੈਣ ਵਿਚਾਰੀ ਲੜ ਪੈਂਦੀ ਹੈ ਘਰੋਂ ਜਾਂ ਕੋਈ ਮੈਂਟਲੀ ਡਿਸਟਰਬ ਹੋ ਜਾਂਦੀ ਹੈ ਉਹ ਉੱਥੇ ਜਾ ਕੇ ਆਪਣਾ ਵਿਸ਼ਰਾਮ ਕਰੇ ਜਾਂ ਕੋਈ ਦੁੱਖ ਤਕਲੀਫ ਉੱਥੇ ਜਾਵੇ ਸਾਡੇ ਪੰਜਾਬ 'ਚ ਕੀ ਹੈ ਬਸ ਲੜਾਈਆਂ ਮੈਂ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਸਰਕਾਰ ਨੂੰ ਵੀ ਕਿ ਵਿਚਾਰੀ ਇਹ ਭੈਣ ਜਿਹੜੀ ਬੈਠੀ ਹੈ ਇਹ ਕੱਲ੍ਹ ਨੂੰ ਤੁਹਾਡੇ ਘਰਾਂ 'ਚੋਂ ਵੀ ਕੋਈ ਕੁੜੀ ਹੋ ਸਕਦੀ ਹੈ ਮੇਰੇ ਘਰ 'ਚੋਂ ਵੀ ਹੋ ਸਕਦੀ ਹੈ ਔਰ ਆਮ ਲੋਕ ਜਿਹੜੇ ਸਾਡੇ ਵਰਗੇ ਜਾਂ ਹੋਰ ਇਸ ਭੈਣ ਨੂੰ ਮੈਂ ਵੱਡਾ ਕ੍ਰੈਡਿਟ ਆ ਪੱਪੂ ਭਾਈ ਨੂੰ ਦਿੰਦਾ ਸਾਡੇ ਭਰਾ ਕਿੱਥੇ ਨੇ ਪੱਪੂ ਭਾਜੀ ਇਹ ਉਹਨਾਂ ਦਾ ਬੇਟਾ ਵਿਚਾਰਾ ਆਕਾਸ਼ ਛੋਟੀ ਜਿਹੀ ਉਮਰ ਹੈ ਯਾਰ ਪਿਛਲਾ 2.5-3 ਘੰਟਿਆਂ ਤੋਂ ਵਿਚਾਰੇ ਘੁੰਮ ਰਹੇ ਨੇ ਕਿ ਅਨਮੋਲ ਭਾਜੀ ਆਪਾਂ ਯਾਰ ਇਹਦਾ ਕੀ ਹੈਲਪ ਕਰੀਏ ਆਪਾਂ ਨਹੀਂ ਛੱਡ ਕੇ ਜਾਣਾ ਮਤਲਬ ਮੈਂ ਤੁਹਾਨੂੰ ਆਪਣੀ ਗੱਲ ਦੱਸ ਰਿਹਾ ਕਿ ਮੈਂ ਸਚਿਨ ਭਾਜੀ ਅਪਾਰ ਭਾਜੀ ਕਹਿੰਦੇ ਸਾਡੇ ਕੋਲ ਇਸ ਸਿਚੁਏਸ਼ਨ 'ਚ ਹੱਲ ਕਰਨ ਦਾ ਕੋਈ ਸਲਿਊਸ਼ਨ ਨਹੀਂ ਹੈਗਾ ਪਰ ਛੱਡ ਕੇ ਜਾਣ ਦਾ ਦਿਲ ਨਹੀਂ ਕਰ ਰਿਹਾ ਕਿ ਇਹ ਭੈਣ ਨੂੰ ਕਿੱਦਾਂ ਛੱਡ ਕੇ ਜਾਈਏ ਇੱਥੇ ਕਿਉਂਕਿ ਨਾ ਖੂਨ ਨਹੀਂ ਚਿੱਟੇ ਸਾਡੇ ਅਲੱਗ 2 ਵਜੇ ਪਏ ਨੇ ਮਤਲਬ ਪਤਾ ਨਹੀਂ ਕੀ ਫੀਲ ਹੋ ਰਿਹਾ ਵਿਚਾਰੀ ਭੈਣ ਠੀਕ ਹੋਣਾ ਚਾਹੁੰਦੀ ਹੈ ਗਿੜਗਿੜਾ ਰਹੀ ਹੈ ਕਿ ਮੈਂ ਪਾਪਾ ਕੋਲ ਮਾਫ਼ੀ ਵੀ ਮੰਗੀ ਔਰ ਉਹ ਮੈਨੂੰ ਪਹਿਲੀ ਉਹਨੇ ਗੱਲ ਇਹ ਕਹੀ ਮੈਂ ਕਿਹਾ ਭੈਣੇ ਕਿ ਇੱਥੇ ਕਿੱਦਾਂ ਕਹਿੰਦੀ ਮੇਰੀ ਗਲਤੀਆਂ ਕੇ ਕਾਰਨ ਉਹ ਆਪਣੇ ਮੂੰਹੋਂ ਦੱਸ ਰਹੀ ਹੈ ਕਿ ਮੈਂ ਗਲਤੀਆਂ ਕੀਤੀਆਂ ਜ਼ਿੰਦਗੀ 'ਚ ਪਰ ਅੱਜ ਉਹ ਇਸ ਜ਼ਿੰਦਗੀ 'ਚੋਂ ਬਾਹਰ ਆਉਣਾ ਚਾਹੁੰਦੀ ਅੱਜ ਉਹਦਾ ਕੋਈ ਸਾਥ ਨਹੀਂ ਦੇਣਾ ਚਾਹੁੰਦਾ ਤਾਂ ਮੈਂ ਭੈਣ ਨਾਲ ਵਾਅਦਾ ਕਰਦਾ ਪਹਿਲਾਂ ਤਾਂ ਹੁਣ ਆਪਾਂ 112 'ਤੇ ਫੋਨ ਕਰਕੇ ਪੁਲਿਸ ਮੁਲਾਜ਼ਮ ਬੁਲਾਏ ਨੇ ਇਹਦੇ ਘਰ ਜਾ ਕੇ ਇਹਦੇ ਘਰਦਿਆਂ ਦੇ ਪੈਰ ਫੜਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇੱਕ ਵਾਰੀ ਇਹਨੂੰ ਅਪਣਾਓ ਇੱਕ ਵਾਰੀ ਇਹਨੂੰ ਘਰ ਰੱਖੋ ਉਸ ਤੋਂ ਬਾਅਦ ਇਸ ਭੈਣ ਨੂੰ ਮੈਂ ਇਹ ਵੀਡੀਓ ਰਾਹੀਂ ਬੇਨਤੀ ਕਰ ਦੇਣਾ ਚਾਹੁੰਦਾ ਕਿ ਸਰਕਾਰ ਵੱਲੋਂ ਨਸ਼ਾ ਛਡਾਊ ਕੇਂਦਰ ਜਿਹੜੇ ਖੋਲ੍ਹੇ ਹੋਏ ਨੇ ਭਾਵੇਂ ਉਹ ਪ੍ਰਾਈਵੇਟ ਨੇ ਭਾਵੇਂ ਸਰਕਾਰੀ ਨੇ ਉਹਨਾਂ ਦੀ ਵੀ ਮਦਦ ਲਓ ਇਹਨਾਂ ਚੀਜ਼ਾਂ 'ਚ ਅਤੇ ਬਾਕੀ ਆਮ ਲੋਕਾਂ ਨੂੰ ਬੇਨਤੀ ਕਿ ਜੇ ਕਿਤੇ ਆਲੇ ਦੁਆਲੇ ਕੋਈ ਭੈਣ ਇੱਦਾਂ ਦੀ ਦੇਖਦੇ ਹੋ ਤਾਂ ਉਹਦੀ ਹੈਲਪ ਜ਼ਰੂਰ ਕਰਿਆ ਕਰੋ ਕੱਲ੍ਹ ਨੂੰ ਉਹਦੀ ਜਗ੍ਹਾ ਤੁਹਾਡੀ ਬੇਟੀ ਤੁਹਾਡੀ ਭੈਣ ਤੁਹਾਡੀ ਵਾਈਫ ਵੀ ਹੋ ਸਕਦੀ ਹੈ ਇਹਦੇ 'ਚ ਕੋਈ ਦੋ ਰਾਏ ਬਾਕੀ ਜੋ ਵੀ ਇਸ ਭੈਣ ਦੀ ਅਪਡੇਟ ਹੋਈ ਅਸੀਂ ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ